مجمع اندھیرے سلوات ڈلی ہے اچھی آواز نال سلوات بانیان دے وسط رزق واسطے سلوات اپنے اپنے جائز حاجات دی قبولیت دی خاطر بلند تر سلوات نعرہ تکبیر اللہ اکبر نعرہ رسالت یا رسول اللہ نعرہ حیدری یا علی علیہ الصلوۃ والسلام عبادت ہے مل کے حیدری یا علی علیہ الصلوۃ والسلام کوشش کرو مل کے حیدری یا علی علیہ الصلوۃ والسلام چوتھا نعرہ حیدری یا علی علیہ الصلوۃ والسلام اول دعا خیر دم ہاتھ بلند کر کے پنجواں نعرہ حیدری یا علی علیہ الصلوۃ والسلام صلوات بلند آواز بسم اللہ الرحمن الرحیم صلوات وبه نستعین وصلی اللہ محمد و آل محمد صلوات رب اشرح لی صدری ویسر لی امری وحلل عقدۃ من لسانی یفقہ قولی بے حق لسان صدقان علیا سونی صلوات وصلات وسلام سیادات جلیلات مخدومت محروم جڑی خالی ولی آئی جنا بھرا کوئی نائی جڑی ڈھیر زخمی آئی تھک بننا بشری تقاض ہے لیکن میرا یقین ہے کامل مجلس چان دئی ہوئے جن ولی دیاں دھیاں دے اجڑن دا درد ہوندا شیر شاہ لیو میرا دل بن گیا ہے میں اس بی بی دا تعارف کرام کون آئی حسین دی خالی ولی ماں شیر شاہ لے آئے او بی بی آئی جڑی آدھی آئی آلی میں او غریب جنو دھیاں دے سامنے مرے درے آن حق میرا سے ابھی آئی اسلام دی حاجرہ
کوئی لمحہ ضائع نہیں کیتا. پہلا لفظ ہی عبادت دا کھے میں چاچا نوکر ہوں تو چکدا نہیں کیا. میں پیانا اسلام دی حاجرا پا کڑیاں جدا ویکھیا مقتل گا کوں بے کفان جنازے ویران دے وہاں تڑپا گئے آن دی ماں. میں پیادہ رٹھے دھوپتے میاں بھراواں دے وار یہ آہدی مال ہرا کوں جے ہاتھ میرے آزاد ہوں دے ماں دیں دی منگ کے کفان بھرا. سونا حصہ مل گیا ہر کہیں تو سنے علی دی دی دے بھرا مار گئے. میں بھی سننا کرنا چاہتا ہوں. مہمان مارے گئے جوان مارے گئے ہاتھ انج ہو گئے دل چ کربلا ہوئے بندہ ہائے نہ کرے میرا دل ہی نہیں منیندا. آئے تو سارے رون واسطو 71 جنازے زخمی جنازے جی بسم اللہ چار سے نہ میرا دل اگر اجازت دے تو میں ایک وین تھوڑے حوالے کرنا. میں کہ 71 جنازے زخمی جنازے شیر شالیوں کدی نہ روایا اگر زخمی ہوئے نا ایک زخمی آئین دوجے بے کفن آئین تری جار مانے جے دفنا منے آئین انہ دے ہاتھ روج گئے آئین. اس رنگ نال مقتل چا کھڑی ہے جتنیاں میری ماں بہن سہنی مجلس ٹر آئیں. میں کیا ہاتھ انجہائیں 71 جنازے آئیں ہر جنازہ ویدھی آئیے رنیے مگر وائن نسکیتے عزت علیوں جڑے ولے عباس دی لاش تے آئیے علی دی دی باندھی باندھی مٹی تے بہ گئی ہے ہاتھ علی دی دی دے نیاں عباس نال کوئی ہو جائی گل کی دی جو کربلا دی زمین ہی ہل گئی ہے. میں بندہ ویکھنا جڑا آزادار آیا درو منے ہائے کیویں نہیں کریندا علی دی دی بھرا دے پاس رٹھائی ہے بی بی آدیا سلطان شہباز دی دنیا دا اٹھی ویکھ میں کیویں ہاتھ زخمی نالے سار زخمی ماں میرے نال ننو. بس نہیں بس اتنی کہنا آئی جی بسم اللہ کراں. ماں حسین نے ڈھیر عزت دے وے معافی منگ کے میرے تو بہتر پڑھنے والے ممبر تھے موجود ہیں اتنے عزادار ٹورا ہو ہر ممبر تے آدرانا زاکری زور لامن دا نام نہیں ہوندا زاکری ارمان دسن دا نام ہوندا. جے اگر سمجھ آوی نا میں بسم اللہ میں ارمان دا چاچا کو جملہ آکھنا چاہنا کربلا چ 71 یا 72 شہداء زیادہ تو زیادہ مقتل پڑھو نا قبلہ نبی شاہ جی 144 شہید کربلا چ کربلا چ 142 مردے دو مستور شہید ہوئے ہیں. پہلی مستور جتنے عزادار تو رہے ہو واجب سمجھ کے ہے کرے لاہور علی ملک کا دھی ہے جن سن 3.5 سال ہے. میں کہ 142 مرداں چوں نا سب تو زیادہ مسلمان عباس نو مارے تو تھک بھی ہے
ਮਿੰਬਰ ਦੀ ਕਸਮ ਹੈ, ਅਰਮਾਨ ਲੱਗਿਆ ਮੈਨੂੰ। ਮੈਂ ਕਿਹਾ 142 ਚੋਂ ਨਾ ਸਭ ਤੋਂ ਜ਼ਿਆਦਾ ਮੁਸਲਮਾਨਾਂ ਅੱਬਾਸ ਨੂੰ ਮਾਰਿਆ। ਘਰ ਵੰਜੇ ਤੇ ਜ਼ਰਾ ਮਕਤਲ ਪੜ ਕੇ ਵੇਖ, ਮਦੀਨਾ ਸੇ ਮਦੀਨਾ ਤੱਕ ਤੇਰੇ ਹੁਸੈਨ ਬਾਦਸ਼ਾਹ ਦੇ ਵਜੂਦ ਤੇ ਘੱਟ ਤੋਂ ਘੱਟ ਜ਼ਖਮ ਰੱਖਿਆ 1950 ਜ਼ਖਮ ਹੈ, ਜ਼ਿਆਦਾ ਤੋਂ ਜ਼ਿਆਦਾ ਇਤਨੇ ਜ਼ਖਮ ਹੈ ਜਿਤਨੇ ਕੁਰਾਨ ਦੇ ਹਰਫ ਹੈ। ਮੈਂ ਕਿਹਾ ਮੁਸਲਮਾਨਾਂ ਅੱਬਾਸ ਨੂੰ ਢੇਰ ਮਾਰਿਆ। ਹੁਣ ਕਾਜੀ ਸਾਹਿਬ ਪੜਦੇ ਪੈਣ, 120 ਬੀਬੀਆਂ ਹਨ, ਉਹਨਾਂ ਚੋਂ 12 ਜੀਂਦੀਆਂ ਵਲੀਆਂ ਹਨ। ਮੈਂ ਕਿਹਾ ਮਰਦਾਂ ਚੋਂ ਅੱਬਾਸ ਨੂੰ ਢੇਰ ਮਾਰੇ ਨੇ, 120 ਬੀਬੀਆਂ ਚੋਂ ਸਭ ਤੋਂ ਜ਼ਿਆਦਾ ਆਉਣ ਦੀ ਮਾਂ ਨੂੰ ਮਾਰੇ ਨੇ। ਇਹੋ ਫਰਕ ਮੈਂ ਅਗਰ ਸਮਝਾ ਲਈਆ ਨਾ, ਜਿੱਥੇ ਬਾਸੇ ਉੱਥਾਂ ਹੀ ਹੈ ਜ਼ਰੂਰ ਕਰੇ ਸੇ। ਮਾਂ ਹੁਸੈਨ ਨੇ ਢੇਰੀ ਇੱਜ਼ਤ ਦੇਵੇ, ਜ਼ਵਾਰ ਮੇਰੀ ਮਜਲਿਸ ਵਿੱਚ ਮੌਜੂਦ ਨੇ। ਅੱਬਾਸ ਕਿਤਨਾ ਜ਼ਖਮੀ ਆਈ, ਬਹੁਤ ਬੜੇ ਆਲਮ ਦੀਨੋ ਗੁਜ਼ਰਨ ਅਲਾਮਾ ਬਹਿਰੁਲ ਅਲੂਮ ਕਿ ਮਤਲਬ 20 ਸਾਲ ਨਾ ਇਹ ਹਰ ਜੁਮੇਰਾਤ ਜ਼ਰੀਏ ਅੱਬਾਸ ਤੇ ਗੁਜ਼ਰਿੰਦੇ ਹਨ, ਸਲਾਮ ਵੀ ਪੜ੍ਹੇ ਨਾ ਦੁਆਈ ਮੰਗਦੇ ਹੈ। 14 ਸਾਲ ਦਾ ਇੱਕ ਜਿਹੜੇ ਪੁੱਤਰ ਨਾਲ ਲੈ ਕੇ ਨਾ ਇਹ ਅਲਾਮਾ ਜ਼ਰੀਏ ਚ ਦਾਖਲ ਹੋਇਆ। ਬੇਟੇ ਦੀ ਮੌਲਾ ਅੱਬਾਸ ਦੀ ਜ਼ਰੀ ਤੇ ਨਿਗਾਹ ਜੋ ਪਈ ਹੈ ਨਾ, ਬਿਲਾ ਤਸ਼ਰੀ ਪਿਓ ਦੇ ਸਾਹਮਣੇ ਹੱਥ ਜੋੜ ਗਏ ਤੇ ਹੱਥ ਜੋੜ ਕੇ ਬਾਬਾ ਤੁਹਾਡੀ ਜ਼ਬਾਨੀ ਸੁਣੇ ਆ ਜੋ ਮੌਲਾ ਅੱਬਾਸ ਦਾ ਕੱਦ ਇਤਨਾ ਹੈ ਜੋ ਉਹ ਘੋੜੇ ਤੇ ਸਵਾਰ ਹੋਵੇ ਨਾ ਪੈਰ ਜ਼ਮੀਨ ਤੇ ਖਤ ਦਿੰਦੇ ਹੈ। ਬਾਬਾ ਅੱਲਾ ਦੇ ਨਾਂ ਤੇ ਦੱਸਾ ਜਿਹਦਾ ਕੱਦ ਇਤਨਾ ਵੱਡਾ ਹੈ ਉਹਦੀ ਕਬਰ ਛੋਟੀ ਕਿਉਂ ਹੈ? ਪੱਥਰ ਦਾ ਬਣਿਆ ਹੋਇਆ ਸ਼ੀਆ ਜਿਹੜਾ ਅੱਬਾਸ ਦਾ ਅਲਮ ਚਾਵਣਾ ਲਾਵਣਾ ਚੁੰਮਣਾ ਹੀ ਸਵਾਬ ਸਮਝਿੰਦਾ ਤੇ ਅੱਬਾਸ ਦੀ ਗੁਰਬਤ ਤੇ ਹੈ ਹੀ ਨਹੀਂ ਕਰ ਸਕਦਾ। ਅਲਾਮਾ ਮਾਮਾ ਲਹਾ ਕੇ ਮਿੱਟੀ ਤੇ ਰੱਖਿਆ, ਪੁੱਤਰ ਦੇ ਪਾਸੇ ਵੇਖ ਕੇ ਫਰਮਾਇਆ ਰੋਆ ਨਹੀਂ, ਮੁਸਲਮਾਨਾਂ ਇਸ ਨੂੰ ਇਤਨਾ ਮਾਰਿਆ ਜਿਤਨਾ ਸਜਾਦ ਨੂੰ ਮਿਲਿਆ ਨਾ ਉਤਨਾ ਦਫਨ ਹੋ ਗਈ ਹੈ। ਮੈਂ ਕਿਹਾ ਮਰਦਾਂ ਚੋਂ ਸਭ ਤੋਂ ਜ਼ਿਆਦਾ ਮੁਸਲਮਾਨਾਂ ਅੱਬਾਸ ਨੂੰ ਮਾਰਿਆ, ਮਸਤੂਰਾਂ ਚੋਂ ਸਭ ਤੋਂ ਜ਼ਿਆਦਾ ਆਉਣ ਦੀ ਮਾਂ ਨੂੰ ਮਾਰਿਆ ਨੇ। ਇਹ ਹੁਸੈਨ ਦਾ ਜ਼ਾਕਿਰਾ ਤੇ ਮੇਰਾ ਵਤਨ ਹੈ, ਮੇਰਾ ਘਰ ਹੈ। ਮੈਂ ਹੱਥ ਜੋੜ ਕੇ ਇਸ ਵਾਸਤੇ ਨਹੀਂ ਪਿਆਦਾ ਤੂੰ ਢੇਰ ਹਾਇਕਰੇ ਨਹੀਂ, ਮੇਰੇ ਲਫ਼ਜ਼ਾਂ ਦੇ ਨਾਲ ਨਾਲ ਆਵੇਂ। ਫਰਕ ਕਿਤਨਾ ਅੱਬਾਸ ਦੇ ਹੱਥ ਕੱਪ ਕੇ ਮਾਰੇ ਨੇ, ਆਉਣ ਦੀ ਮਾਂ ਦੇ ਹੱਥ ਬੰਨ ਕੇ ਮਾਰੇ ਨੇ। ਸ਼ੇਰ ਸ਼ਾਲਿਓ ਅਰਮਾਨ ਉਸ ਗੱਲ ਦੇ ਅੱਬਾਸ ਨੂੰ ਹਿੱਕ ਜਾ ਤੇ ਮਾਰਿਆ ਨੇ, ਬਹਿਣ ਨੂੰ 72 ਬਾਜ਼ਾਰਾਂ ਚ ਮਾਰੇ ਨੇ। ਬਲੋ ਵੀ ਜਿਹੜੇ ਆਏ ਬੈਠੇ ਕਰੇ ਦਿਓ 72 ਬਾਜ਼ਾਰਾਂ ਚ ਮਾਰਿਆ ਨੇ, ਅੱਬਾਸ ਨੂੰ ਜਿਤਨਾ ਹੀ ਮਾਰਿਆ ਨੇ। ਯਾਦ ਰੱਖਿਆ ਮੈਂ ਕਿਹਾ ਅੱਬਾਸ ਨੂੰ ਜਿਤਨਾ ਹੀ ਮਾਰਿਆ ਨੇ ਨਾ ਚਾਚਾ, ਇੱਕ ਲਾਜ਼ੇ ਬਾਦ ਜਦੋਂ ਸ਼ਬੀਰ ਮਕਤਲ ਚ ਆਇਆ ਨਾ ਕਿਬਲਾ ਨਵੀਦ ਸ਼ਾਹ ਜੀ, ਜ਼ਈਫ ਤੋਂ ਜ਼ਈਫ ਰਿਵਾਇਤ ਚਾਚਾ ਨਹੀਂ ਮਿਲਦੀ ਮੈਨੂੰ ਅੱਬਾਸ ਦੇ ਅਲਮ ਦੀ ਕਸਮ ਹੈ, ਜੋ ਹੁਸੈਨ ਕਈ ਕਾਤਿਲ ਤੋਂ ਪੁੱਛੇ ਹੋਵੇ ਮੇਰਾ ਅੱਬਾਸ ਕਿਤ ਲੱਥਾ ਹੋਇਆ। ਇੱਕ ਲਾਜ਼ੇ ਬਾਦ ਨਾ ਕਿਬਲਾ ਹੁਸੈਨ ਆ ਕੇ ਅੱਬਾਸ ਨੂੰ ਸੁਣਾ ਪਈ ਹੈ, ਕੋਈ ਇਸ ਰੰਗ ਨਾਲ ਮੁਸਲਮਾਨਾਂ ਅਲੀ ਦੀਆਂ ਧੀਆਂ ਨੂੰ ਮਾਰਿਆ? ਜਿੱਦਾਂ 2.5 ਸਾਲ ਦੇ ਬਾਅਦ ਵਤਨ ਤੇ ਵੱਲੀਏ ਨਾ, ਸੱਕਾ ਫੇਰਾ ਸਜਾਦ ਤੋਂ ਪੁੱਛਦਾ ਖਲੈ ਰਤ ਰੁਕ ਪਵੀ ਦਸਾ ਇਹਨਾਂ ਚੋ ਆਲੀ ਅਕੇਲੀ ਹੈ। ਭਲੋ ਵੀ ਜੀ ਬਿਸਮਿਲ੍ਲਾ ਕਰ, ਭਲੋ ਵੀ ਤੈਂ ਚਾਚਾ ਬਰਦਾਸ਼ਤ ਨਹੀਂ ਕਰਨਾ, ਜ਼ਾਕਿਰ ਤੇਰੇ ਡਰ ਤੂੰ ਨਹੀਂ ਪੜਦੇ। ਮਿੰਬਰ ਦੀ ਕਸਮ ਹੈ ਜਿਤਨੇ ਅਜ਼ਾਦਾਰ ਟੁਰਾਇਓ ਨਾ, ਯਾਦ ਰੱਖਿਆ ਫਰਕ ਬੜਾ ਹੈ। ਅੱਬਾਸ ਨੂੰ ਮਾਰਿਆ ਮੁਸਲਮਾਨਾਂ ਮੈਂ ਕਿਹਾ ਹਿੱਕ ਜਾ ਤੇ, ਅਲੀ ਦੀਆਂ ਧੀਆਂ ਨੂੰ ਬਾਜ਼ਾਰ ਚ ਮਾਰੇ ਨੇ। ਜੁਮਲਾ ਮੇਰਾ ਨਹੀਂ, ਜ਼ਵਾਰ ਲਿਆ ਕਰ ਸੰਬੰਧ ਵਾਣਿਆ ਨੇ ਤਾਂ ਜੁਮਲਾ। 1400 ਸਾਲ ਹੋ ਗਏ, ਲੋਕ ਇਤਰਾਜ਼ ਕਰੇ ਨੇ ਸ਼ੀਆ ਰੋਂਦੇ ਕਿਉਂ ਹਨ? ਆ ਮੈਂ ਦੱਸੇ ਨਾ ਸ਼ੀਆ ਨੂੰ ਅਰਮਾਨ ਹੀ ਕੇ ਗੱਲ ਦਿਖਾ ਗਈ ਹੈ, ਜਿਹਨੂੰ ਮੁਸੱਲੇ ਤੇ ਮੌਤ ਆਵਣੀ ਆਈ ਉਹ ਬਾਜ਼ਾਰ ਆ ਗਈ ਹੈ। ਭਲੋ ਵੀ ਜਦੋਂ ਜਨਾਜ਼ਾ ਫੇਰਾ ਮਚਾਵਣਾ ਸ਼ਾਪ ਦੇ ਬਾਹਰੋਂ ਉਹਦੇ ਮਈਅਤ ਚਵਾਵਣਾ ਲੱਗੋ। ਅੱਲਾ ਮਾਨ ਕਰਾਂ ਮਾਂ ਹੁਸੈਨ ਦੇ ਰਾਜ਼ੀ ਹੋਵੇ ਜਿਹੜੇ ਹੈ ਪਿਕਰੇ ਨੇ, ਉਹ ਇਤਨਾ ਮਾਰਿਆ ਨੇ ਅਲੀ ਦੀ ਧੀ ਨੂੰ। 120 ਅਲਮ, ਹਰ ਅਲਮ ਦੇ ਤਲੇ 5000 ਬਦਮਾਸ਼ ਹੈ, 6
6 lakh ਬੰਦਾ ਕਜ਼ਵੀਨ ਸਾਹਿਬ ਲਿਖਦੇ ਨੇ 6 lakh ਬੰਦਾ ਬਾਜ਼ਾਰ ਚ ਹੈ ਅਲੀ ਦੀ ਧੀ ਦਾ ਬੁਰਕਾ ਕੋਈ ਨਹੀਂ ਜਿਤਨੇ ਅਜ਼ਾਦਾਰ ਚੜਾਇਓ ਬਾਜ਼ਾਰ ਦਾ ਮਾਹੌਲ ਹੀ ਜਿਹਾ ਬਣਿਆ ਹਰ ਕੈਂ ਪੱਥਰ ਚਾਹੇ ਹੋਏ ਕਿਨਾ ਔਰਤ ਝੋਲੀਆਂ ਪੱਥਰਾਂ ਦੀਆਂ ਭਰੀਆਂ ਹੋਈਆਂ ਇੱਕ ਮਨਾਦੀ ਕਰਨ ਵਾਲੇ ਐਲਾਨ ਕੀਤਾ ਪੱਥਰ ਮਾਰੋ ਬਾਗੀ ਆ ਗਏ ਇੱਜ਼ਤ ਵਾਲਿਓ ਪੱਥਰਾਂ ਦੀ ਬਾਰਿਸ਼ ਸ਼ੁਰੂ ਹੋਈ ਏ ਇੱਕ ਮਲਾਉਣਾ ਔਰਤ ਹੈ ਜਿਹਦਾ ਨਾਮ ਤਾਰੀਖ ਚ ਲਿਖਿਆ ਨੇ ਉਮੇ ਹਜਾਮ ਇਸ ਝੋਲੀ ਪੱਥਰਾਂ ਦੀ ਭਰੀ ਹੋਈ ਤੇ ਪੱਥਰ ਹੱਥ ਚ ਚਾਹੇ ਹੋਏ ਹਰ ਕੋਈ ਪੱਥਰ ਪੀ ਮਰਿੰਦਾ ਕਨੀਜ਼ਾਂ ਦੀਆਂ ਹੈ ਸ਼ਹਜ਼ਾਦੀ ਜਿਹਦਾ ਪੱਥਰ ਮਾਰਨੇ ਨਾ ਨਹੀਂ ਵਤ ਪੱਥਰ ਚਾਹੀ ਕਿਉਂ ਨਹੀਂ ਮਰਵਾਂ ਤੇ ਜੁਮਲਾ ਮੈਂ ਨਪਣਾ ਵੇਖ ਕੇ ਅਦੀ ਨੇ ਪੱਥਰ ਮਾਰਨੇ ਹਨ ਮਗਰ ਜੀਂਦਿਆਂ ਨੂੰ ਨਹੀਂ ਮਾਰਨੇ ਅਦੇ ਜੀਂਦਿਆਂ ਨੂੰ ਨਹੀਂ ਮਾਰਨੇ ਤੇ ਵਤ ਪੱਥਰ ਕਿਸ ਨੂੰ ਮਾਰ ਸਕ ਮੈਂ ਪੱਥਰ ਮਾਰਨੇ ਅਕਬਰ ਦੇ ਬਾਬੇ ਹੁਸੈਨ ਨੂੰ ਮੈਨੂੰ ਮਿੰਬਰ ਹੁਸੈਨ ਦੀ ਕਸਮ ਹੈ ਵੇਖ ਕਹਿੰਦੇ ਤੇ ਜੁਰਮ ਫਰਮਾਇਆ ਉਸ ਦੇ ਬਾਬੇ ਇੱਕ ਜੰਗ ਚ ਮੇਰੇ ਸ਼ੌਹਰ ਨੂੰ ਮਾਰਿਆ ਸੀ ਇੱਜ਼ਤ ਆਲਿਓ ਯਾ ਹੁਸੈਨ ਬਾਦਸ਼ਾਹ ਦੇ ਸਰ ਲਿਸਾਨ ਬਾਜ਼ਾਰ ਚਾਹੀਏ ਇਹ ਮਲਾਉਣ ਔਰਤ ਪੱਥਰ ਚਾਹਿਆ ਇਸ ਰੰਗ ਨਾਲ ਪੱਥਰ ਮਾਰਿਆ ਜੋ ਹੁਸੈਨ ਦੀ ਪੇਸ਼ਾਨੀ ਫਟ ਗਈ ਏ ਲਾਹੌਰ ਅਲੀ ਮਲਕਾ ਦੀ ਆਵਾਜ਼ ਪੈ ਆਉਂਦੀ ਅਬਾਸ ਜਲਦੀ ਆ ਹੁਸੈਨ ਵੱਧ ਪਿਆ ਮਰੀਂਦਾ ਹੈ ਸਦਕੇ ਬਾਈ ਸਦਕੇ ਬਾਈ ਸਦਕੇ ਬਾਈ ਬਸ ਇਥਾਂ ਹੀ ਵੈਣ ਤੇਰੇ ਹਵਾਲੇ ਕਰਨਾ ਔਖੇ ਬਾਜ਼ਾਰ ਨਿਭਾਏ ਨੇ ਮੈਂ ਆਖਿਆ ਔਖੇ ਬਾਜ਼ਾਰ ਨਿਭਾਏ ਨੇ ਦੁਆ ਮੰਗੀ ਕਰ ਸ਼ਾਲਾ ਅਮੀਰ ਗਰੀਬ ਨਾ ਜੇ ਅਮੀਰ ਗਰੀਬ ਹੋ ਜਾਵੇ ਤਾਂ ਵਤ ਉਹ ਬੰਦਾ ਨਾ ਮਿਲੇ ਜੈ ਵਸਦਾ ਡਿੱਠਾ ਹੋਵੇ ਜਾਂ ਵਸਦੇ ਵੇਲੇ ਉਹਨਾਂ ਦਾ ਗੁਲਾਮ ਰਹੀ ਹੋ ਬਾਜ਼ਾਰ ਦਾ ਇੱਕ ਕਿੱਸਾ ਮੁਕਾਇਆ ਨੇ ਇੰਤਕਾਮ ਮੁਖਤਾਰ ਕਿਤਾਬ ਦਾ ਨਾਂ ਹੈ ਜਿੱਦਾਂ ਅਗਲੇ ਬਾਜ਼ਾਰ ਚ ਅਲੀ ਦੀਆਂ ਦੀਆਂ ਦਾ ਕਦਮ ਆਇਆ ਨਾ ਮਿੰਬਰ ਦੀ ਕਸਮ ਹੈ ਇੱਕ ਮਕਾਨ ਦੀ ਛੱਤ ਤੇ ਖੜੀ ਹੈ ਮਾਲਿਕ ਕੇ ਅਸ਼ਤਰ ਦੀ ਧੀ ਜਿਹਦਾ ਤਾਰੀਖ ਚ ਨਾਮ ਹੈ ਫਰਰਾ ਕੁਝ ਉਲਮਾ ਰਿਹਾਨਾ ਵੀ ਲਿਖਿਆ ਜਿਹੜੇ ਬਜ਼ੁਰਗ ਅਜ਼ਾਦਾਰ ਇਹਨੂੰ ਜਾਣਨਾ ਜਿਹੜੇ ਨਹੀਂ ਜਾਣਦੇ ਉਹਨਾਂ ਵਾਸਤੇ ਫਰਰਾ ਉਹ ਜੈ ਕੂਫੇ ਅਲੀ ਬਾਦਸ਼ਾਹ ਦੀ ਧੀਆਂ ਤੋਂ ਕੁਰਾਨ ਪੜਿਆ ਹੈ ਮਦੀਨੇ ਇਮਾਮ ਸੱਜਾਦ ਦੀਆਂ ਜੁੱਤੀਆਂ ਸਫਾ ਕਰੇਗੀ ਇਹ ਸਤਰ ਤੇਰੇ ਜ਼ਿਹਨ ਚ ਰਹਿ ਗਏ ਨੇ ਅਗਲੀ ਸਤਰ ਤੇ ਹੈ ਕਰੇ ਸੇ ਇੱਜ਼ਤ ਆਲਿਓ ਇਹ ਮਕਾਨ ਦੀ ਛੱਤ ਤੇ ਇਮਾਮ ਦਾ ਬਾਜ਼ਾਰ ਚ ਗੁਜ਼ਰ ਹੋਇਆ ਹਾਲਤ ਕੇ ਹੈ ਗੱਲ ਚ ਸੱਚ ਵਜ਼ਨੀ ਧੋ ਕੇ ਹੱਥਾਂ ਚ ਹੱਥ ਖੜੀਆਂ ਪੈਰਾਂ ਚ ਬੇੜੀਆਂ ਕਮਰ ਨੂਨ ਵਾਂਗ ਝੁਕੀ ਹੋਈ ਏ ਪਾਣੀ ਨਹੀਂ ਗਰੀਬ ਰੱਥ ਵਧਾ ਰੋਂਦਾ ਇਮਾਮ ਦਾ ਮਕਾਨ ਦੇ ਨਾਲ ਗੁਜ਼ਰ ਹੋਇਆ ਕਿਸਮਤ ਆਖਾਂ ਮੁਕੱਦਰ ਆਖਾਂ ਤਕਦੀਰ ਦਾ ਲਿਖਿਆ ਆਖਾਂ ਫਰਾ ਮਕਾਨ ਦੀ ਛੱਤ ਤੋਂ ਝੁਕੀ ਹੈ ਫਰਾ ਇਮਾਮ ਦੇ ਪਾਸ ਬੈਠਾ ਵੇਖਿਆ ਦੀਏ ਕੈਦੀ ਮੇਰਾ ਸਲਾਮ ਹੋਵੀ ਇਮਾਮ ਕੜੀਆਂ ਤੂੰ ਮੱਥਾ ਚਾ ਕੇ ਫਰਮਾਇਆ ਫਰਾ ਮੇਰਾ ਹੀ ਸਲਾਮ ਹੋਵੀ ਆਦੀ ਕੈਦੀਆ ਚਿਹਰੇ ਤੂੰ ਸ਼ਰੀ ਮਲੋਮਾਉਂਦਾ ਹੈ ਤੈਨੂੰ ਪਤਾ ਹੀ ਨਹੀਂ ਬਾਜ਼ਾਰ ਚ ਧੀਆਂ ਦੇ ਨਾਂ ਨਹੀਂ ਚਵੀਂਦੇ ਕੈਦੀ ਨੌਵੇਂ ਆ ਮੈਂ ਤੈਨੂੰ ਸਜ਼ਾ ਦੇਵਾਂ ਤੈਨੂੰ ਪਤਾ ਹੀ ਨਹੀਂ ਮੈਂ ਮਾਲਕ ਅਸ਼ਤਰ ਦਿੱਤੀਆਂ ਇਮਾਮ ਦੀ ਰੱਤ ਵੱਧ ਗਈ ਹੈ ਫਰਮਾਨ ਫਰਾ ਤਈ ਗਰੀਬ ਸਮਝ ਆਏ ਫਰਾ ਮਾਣ ਜੋ ਪਈ ਕਰੇਂਦੀ ਹੈ ਤੂੰ ਮਾਲਕ ਦੇ ਅਸ਼ਤਰ ਦਿੱਤੀ ਹੈ ਸੁਜਾਨ ਮੈਂ ਹੁਸੈਨ ਦਾ ਪੁੱਤਰਾ ਹੁਸੈਨ ਦਾ ਨਾਮ ਆਵਣਾ ਹੱਥ ਜੋੜ ਕੇ ਆਦੀ ਅੱਲਾ ਮਾਨ ਕਰ ਕਿਹੜਾ ਹੁਸੈਨ ਸੈਯਦ ਆਦਰ ਮਦੀਨੇ ਵਾਲਾ ਹੁਸੈਨ ਆਦੀ ਅੱਲਾ ਦੇ ਨਾਂ ਤੇ ਦੱਸਾ ਕਿਹੜਾ ਪੁੱਤਰ ਕਦੀ ਮੈਂ ਕਨੀ ਰਾਇਮ ਇਮਾਮ ਦੀ ਰੱਤ ਵੱਧ ਗਈ ਹੈ ਫਰਮਾਨ ਸੁਜਾਨ ਜਹਿੰਦੀ ਕਨੀ ਰਾਵੇ ਵਾ ਸਜਾਦ ਮਾਇਆ ਵਾ ਗਰੀਬ ਮਾਇਆ ਮਾਇਆ ਮਾਇਆ
پردیسی میں ممبر دی قسم ہے سجاد نام آونا چار قدم پیچھا تو ہٹ گئی ہے رو کے آدھی تیرے چہرے تیری اونٹ نہیں جڑتا مگر میرا دل ہی نہیں منے دا جڑا میرا سجاد آئی او جوان آئی تیری کمر جھکی ہوئی ہے تیری دہانی سفید ہو گئی ہے ماتمی ہوئے ہائے نہ کرے ہو ہی نہیں سکتا امام دی رات ودھ دی آئی ہے رو رو کے آدھے پین میری اکبار کمار واتر آڑ گیا ہے میرا تھی گیا چمان تھبائے بازار دا داخلا او میری پھپھیاں دا جگر سجاد دا کھائے اٹھی ماں ٹر دی بسم اللہ کرا سونے حصے دیا سو آ گئے جتنے عزادار عبادت نہیں کر سکے جدا علم ہویا جو سجاد قید ہو کے بازار آ گئی ہے جلدی نال سڈ مار کے آدھی ابراہیم بھرا بھجا سجاد قید ہو کے بازار آ گئی ہے ابراہیم مکان دی چھت تے آیا امام دی نگاہ پئی ہے فرمان اللہ دے ناں تے پردہ کروان ہائے مولا تھوڑی زیارت نہ کرا سید دے ناراض نہ ہوئے میں مجبور آدھے ہائے مولا کیڑی مجبوری ہے عزادار کیڑا یار جڑا ہے ہی نہیں کریں دا امام دی رات وتھ دی آئی ہے رو رو کے آدھے پین بابا لار چیا لیا آئے وہ آئی آئی ہے گھن نو بھر جا یا نالے ہے سو ہاتھ وج رسیاں